डियर स्टूडेंट्स, सुदर्शन टॉल लेक्चर इंग्लिश हेयर गरी बाबा इन काला पानी चेन इज रिटन बाय डॉक्टर हरीश पुरी। हरीश के पुरी इज फॉर्मर प्रोफेसर ऑफ पॉलिटिकल साइंस एंड हेड डॉक्टर बी आर अम्बेडकर चेयर एट गुरु नानक देव यूनिवर्सिटी अमृतसर। ही हैज़ पब्लिश्ड एक्सटेंसिवली ऑन पॉलिटिकल मूवमेंट्स फेडरलिज्म दलित पॉलिटिक्स ऑफ ऑथेंटिसिटी कास्ट एंड रिलीजन एंड टेररिज्म एंड दीज आर द मेन कंसर्न्स ऑन विच डॉक्टर हरीश कुमार पुरी है रिटन हिज आइडियाज। हिज बुक्स इंक्लूड गदर मूवमेंट आइडियोलॉजी ऑर्गेनाइजेशन एंड स्ट्रैटजी। उन्होंने किताबों में गदर मूवमेंट के बारे इसकी संस्था के बारे स्ट्रैटजी के बारे एंड दलित इन रीजनल कंटेक्सट अंडरस्टैंडिंग टेररिज्म इन पंजाब सोशल एंड पोलिटिकल मूवमेंट्स गदर मूवमेंट अ शॉर्ट हिस्ट्री एंड गदर मूवमेंट टू भगत सिंह। उन्होंने इन सारे टॉपिक्स के उपर लिखे है खास तौर पर गदर मूवमेंट टू भगत सिंह अते पंजाब दे विच की रोल है कास्टिज्म दा रीजनल कंटेक्सट दे विच। इन द प्रेजेंट एक्सट्रैक्ट ही गिव्स अ हैरिंग अकाउंट ऑफ सैलर जेल। वो सानू एक ड्रामना वृतांत दसते हैं सैलर जेल का जिसनों काला पानी जेल भी कहा जाता से सैटअप बाय द ब्रिटिश इन अंडेमान जिड़ी के अंडेमान दे विच आइसोलेट पुनिश एंड टॉर्चर द फ्रीडम फाइटर्स ऑफ इंडिया जिसका परपज सी भारत के फ्रीडम फाइटर्स नू टॉर्चर करना उन्होंने सज़ा देनी उन्होंने आइसोलेट इकला करना ड्यूरिंग द अर्ली डिकेड्स ऑफ द 20th सेंचुरी। यू द आंसर्स ऑफ लॉन्ग क्वेश्चंस फ्रॉम योर चैप्टर एंड यू कैन आल्सो राइट द शॉर्ट वन। वैसे अते कैनेडा दे विच लाला हरदयाल अते होर जिहड़े क्रांतिकारी सी जिहड़े जलावतन होए सन उन्हां दे द्वारा गदर पार्टी नू ऑर्गेनाइज किया गया with a view to launch an armed struggle for the freedom of India by overthrowing the British rule. ਉਹਨਾਂ ਦਾ aim ਸੀ ਕਿ ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਨੂੰ ਸਥਾਪਿਤ ਕਰਨਾ ਜਿਸ ਦੇ ਨਾਲ ਅੰਗਰੇਜ਼ਾਂ ਦਾ ਰਾਜ ਖਤਮ ਕੀਤਾ ਜਾ ਸਕੇ। Several thousands of them returned to India for that purpose from October 1914 onwards. ਉਹਨਾਂ ਦੇ ਵਿੱਚੋਂ ਕਈ ਹਜ਼ਾਰ ਭਾਰਤ ਵਾਪਸ ਆਏ। ਪਾਰਟੀ ਗਦਰ ਪਾਰਟੀ ਦੇ ਕੀ ਮੈਂਬਰ ਜਾਂ ਪ੍ਰੋਮੀਨੈਂਟ ਮੈਂਬਰਸ ਕਿਹੜੇ ਕਿਹੜੇ ਸੀ ਖਾਸ ਮੈਂਬਰ ਉਹਦੇ ਕਿਹੜੇ ਕਿਹੜੇ ਸੀ ਬਾਬਾ ਸੋਹਣ ਸਿੰਘ ਪਕਣਾ ਬਾਬਾ ਨਿਧਾਨ ਸਿੰਘ ਕਰਤਾਰ ਸਿੰਘ ਸਰਾਭਾ ਵਿਸ਼ਨੂੰ ਗਣੇਸ਼ ਪਾਂਡੇ ਦਾ ਸਟਿਪੂਲੇਟਡ ਰਿਬੀਲੀਅਨ ਇਨ ਫੈਬਰੀ 1915 ਫੇਲਡ ਪਰ ਬਦਕਿਸਮਤੀ ਕੀ ਹੋਈ ਕਿ ਜਿਹੜਾ ਇਹ ਵਿਦਰੋਹ ਸ਼ੁਰੂ ਕੀਤਾ ਗਿਆ ਸੀ 1915 ਫੈਬਰੀ ਦੇ ਵਿੱਚ ਫੇਲ ਹੋ ਗਿਆ ਐਂਡ ਅ ਲਾਰਜ ਨੰਬਰ ਆਫ ਦੈਮ ਵਰ ਹੈਂਗਡ ਐਂਡ ਪਨਿਸ਼ਡ ਟੂ ਲੌਂਗ ਟਰਮਸ ਇਨ ਆਫ ਲਾਈਫ ਇਨ ਜੇਲਸ ਅਤੇ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਨੂੰ ਸਜ਼ਾ ਦਿੱਤੀ ਗਈ ਅਤੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਦਿਸ ਇਜ਼ ਆਂਸਰ ਟੂ ਫਸਟ ਕੁਐਸਚਨ ਜਿਸ ਵਿੱਚ ਤੁਸੀਂ ਦੱਸਣਾ ਐਂਡ ਇਹ ਤੁਹਾਡਾ ਆਂਸਰ ਹੈ ਪਹਿਲੇ ਲੌਂਗ ਕੁਐਸਚਨ ਦਾ ਜਿਸ ਦੇ ਵਿੱਚ ਕਿ ਤੁਸੀਂ ਦੱਸਣਾ ਕਿ ਗਦਰ ਪਾਰਟੀ ਨੂੰ ਕਿਸ ਤਰ੍ਹਾਂ ਔਰਗੇਨਾਈਜ਼ ਕੀਤਾ ਗਿਆ ਜਾਂ ਉਸ ਦੇ ਬਾਰੇ ਤੁਸੀਂ ਕੀ ਜਾਣਦੇ ਹੋ। ਐਂਡ ਨਾਓ ਨੈਕਸਟ ਮੈਸੇਜ ਇਜ਼ ਅਬਾਊਟ ਦ ਥਰਡ ਕੁਐਸਚਨ ਫਰੋਮ ਯੂਅਰ ਬੁੱਕ ਡਿਸਕਸ ਦ ਵੇਰੀਅਸ ਫਿਜ਼ੀਕਲ ਪ੍ਰੋਬਲਮਸ ਦੈਟ ਦ ਇੰਡੀਅਨ ਫਰੀਡਮ ਫਾਈਟਰਸ ਹੈਡ ਟੂ ਫੇਸ ਇਨ ਸੈਲੂਡ ਜੇਲ ਐਂਡ ਦਿਸ ਫਸਟ ਲਾਈਨ ਬਿਲੋਂਗਸ ਟੂ ਦ ਥਰਡ ਕੁਐਸਚਨ ਥਰਡ ਐਂਡ ਔਰ ਦ ਥਰਡ ਸ਼ਾਰਟ ਕੁਐਸਚਨ ਫਰੋਮ ਯੂਅਰ ਬੁੱਕ ਰਾਈਟ ਦ ਟੂ ਅਦਰ ਨੇਮਸ ਆਫ ਸੈਲੂਡ ਜੇਲ। द सैलर जेल इन पोर्ट ब्लेयर अंडेमान आईलैंड इन द बे ऑफ बंगाल वॉज राइटली डिस्क्राइब्ड एज द डेविल्स आईलैंड। सैलर जेल जिहड़ी कि पोर्ट ब्लेयर दे विच सी और अंडेमान द्वीप समूह दे विच सी बे ऑफ बंगाल दे विच इसनू डेविल्स आईलैंड कहा जाता है एंड इट वॉज आलसो कॉल्ड काला पानी जेल इसनू काला पानी जेल भी कहा जाता है। इनिशियली द पेनल कलोनी वॉज क्रिएटेड टू आइसोलेट एंड टर्चर फॉर लाइफ द रिबेल्स ऑफ द गदर ऑफ 1857 एंड अदर हार्डन क्रिमिनल्स। अंत में एक पेनल कलोनी बनाई गई जिसका परपज सी 1857 के गदर के विद्रोहियों को जेड़े उन्होंने क्रिमिनल घोषित किए हुए से उन्होंने आइसोलेट करना और टॉर्चर करना। जेल वॉज ओपन इन 1919 नवी बनी हुई जेल में 1906 खोल दिता गया। बंगाली रेवोल्यूशनरीज कन्विक्टेड इन अलीपुर कॉन्सपीरेसी केस अते जेड़े के बंगाल के विद्रोही सी जिन्हां नू अलीपुर कॉन्सपीरेसी केस के विच दोषी घोषित किया गया सी वर द फर्स्ट ग्रुप ऑफ 27 पोलिटिकल प्रिजनर्स ब्रॉट देयर फॉलोड बाय अदर ऑफ द नासिक कॉन्सपीरेसी केस। उन्हां 27 राजनीतिक कैदियों विच पहले सन जेड़े के उत्थे लियांदे गए ते उस तो बाद नासिक कॉन्सपीरेसी केस दे
such as V.D. Savarkar and his brother Ganesh Savarkar. V.D. Savarkar ate notation. The Gadrites, Gadri Babas constituted the largest single group of political prisoners. Gadri Babas da sab to vadda rajneetik qaidiyan da group si, sentenced to transportation for life. Jinnan da Lahore conspiracy case te vichon and Mandale conspiracy case followed later. Baad vich Mandale conspiracy case te jede doshi si oh vi utthe aaye. Unlike the other groups of revolutionary prisoners, revolutionary krantikariyan de क्रांतिकारी कैदियों के होर ग्रुपां की तरह तो बिल्कुल अलग क्रांतिकारी कैदियों के होर प्रिजनर्स क्रांतिकारी कैदियों के होर ग्रुपां तो अलग मैनी अमंग द गदर प्रिजनर्स वर क्वाइट ओल्ड उन्होंने गदर के कैदियों विच्चों कई बहुत ज़्यादा बुजुर्ग सन निदान सिंह वाज 60 ईयर्स ओल्ड निदान सिंह 60 साल के सन केर सिंह 62 काला सिंह 55 गुरदीत सिंह 50 and a large number of them including Baba Son Singh Pakna were 45 years and above ate Baba Son Singh Pakna 45 years de si ate is ton zyada umr de log san they were therefore addressed as babas with respect e wajah si ke unna nu respect de naal baba kiya janda si given the highly inclement weather and this passage also gives answer to second and fourth question Second question, what given the highly inclement weather, उत्थों दा मौसम बहुत पैड़ा सी, सिल्लम सी, the area infested with mosquitoes and blood-sucking leeches, अते सारा area मच्छरां दे नाल अते जोखा नाल परया होया सी, जिहड़ियां खून पींदियां सन, and thoroughly bad and inadequate food, भोजन वधिया नहीं सी, many were frequently sick with dysentery, अते बहुत ज़्यादा उन्हां दे विच्चों हैजे दे शिकार हो गए, high fever दे, tuberculosis दे, and asthma. Working on the oil mill, ਉਹਨਾਂ ਨੂੰ ਤੇਲ ਦੇ ਕੋਲ ਉੱਤੇ ਕੰਮ ਕਰਨਾ ਪੈਂਦਾ ਸੀ ਟੂ ਐਕਸਟ੍ਰੈਕਟ ਅ ਮਿਨੀਮਮ ਆਫ 30 pounds ਆਫ ਕੋਕੋਨਟ ਆਇਲ ਅਤੇ ਘੱਟ ਤੋਂ ਘੱਟ 30 pounds ਕੋਕੋਨਟ ਆਇਲ ਉਹਨਾਂ ਨੂੰ ਉਹਦੇ ਵਿੱਚੋਂ ਨਿਕਾਲਣਾ ਪੈਂਦਾ ਐਂਡ ਪਾਊਂਡਿੰਗ ਕੋਕੋਨਟ ਹਸ ਟੂ ਪ੍ਰੋਡਿਊਸ ਕੁਆਇਰ ਥਰੈਡਸ ਐਟਸੈਟਰਾ ਅਤੇ ਉਹਨਾਂ ਨੂੰ ਕੋਕੋਨਟ ਦਾ ਜਿਹੜਾ ਛਿਲਕਾ ਹੈ ਉਸ ਤੋਂ ਕੁਆਇਰ ਥਰੈਡ ਬਣਦੇ ਐਂਡ ਕੰਸਟੀਟਿਊਟ ਡੇਲੀ ਰਾਊਂਡਸ ਆਫ ਹਾਰਡ ਲੇਬਰ ਅਤੇ ਉਹਨਾਂ ਨੂੰ ਕਈ ਘੰਟੇ ਲਗਾਤਾਰ ਕੰਮ ਕਰਨਾ ਪੈਂਦਾ ਐਂਡ ਨਾਓ ਦਾ 6th ਕੁਐਸਚਨ ਹਾਊ ਆਰ ਦਾ ਕਨਵਿਕਟਸ ਪਨਿਸ਼ਡ ਵੈਨ ਦੇ ਫੇਲ ਟੂ ਵਰਕ ਪ੍ਰੋਪਰਲੀ ਕਿ ਜਿਹੜੇ ਅਪਰਾਧੀ ਸੀ ਉਹਨਾਂ ਨੂੰ ਕਿਵੇਂ ਸਜ਼ਾ ਦਿੱਤੀ ਜਾਂਦੀ ਜਦੋਂ ਉਹ ਕੰਮ ਨਹੀਂ ਕਰ ਸਕਦੇ ਸੀ ਐਂਡ ਦੀਸ ਲਾਈਨਸ ਗਿਵ ਅਸ ਦਾ ਆਨਸਰ ਇਫ ਦਾ ਕੁਆਂਟਿਟੀ ਪ੍ਰੋਡਿਊਸਡ ਵਾਸ ਲੈਸ ਜੇ ਕੁਆਂਟਿਟੀ ਘੱਟ ਹੁੰਦੀ ਫਿਲ ਦੀ ਅਬਿਊਜ ਭੱਦੀਆਂ ਗਾਲੀਆਂ ਅਪ ਟੂ 30 lashes ਆਫ ਵਿਪ ਇਨ ਪਬਲਿਕ ਵਿਪ ਚਾਬਕ ਦੀਆਂ ਚਾਬਕ ਦੇ ਉਹਨਾਂ ਨੂੰ 30 ਕੋੜੇ ਮਾਰੇ ਜਾਂਦੇ ਪਬਲਿਕ ਦੇ ਵਿੱਚ ਲਾਊਡ ਕ੍ਰਾਈਜ ਉਹਨਾਂ ਦੀਆਂ ਫੇਕੀਆਂ ਉੱਚੀਆਂ ਆਵਾਜ਼ਾਂ ਸੁਣਦੀਆਂ ਐਂਡ ਬਲੱਡ ਊਜ਼ਿੰਗ ਫਰੋਮ ਦਾ ਸਕਿਨ ਵਰ ਅ ਪਾਰਟ ਆਫ ਦਾ ਪੇਟੈਂਟਲੀ ਰਿਵੋਲਟਿੰਗ ਐਕਸਪੀਰੀਅੰਸ ਉਹਨਾਂ ਦੇ ਰਿਵੋਲਟ ਦੇ ਬਦਲੇ ਉਹਨਾਂ ਨੂੰ ਕੀ ਮਿਲਦਾ ਕਿ ਉਹਨਾਂ ਦਾ ਖੂਨ ਵਗ ਰਿਹਾ ਹੁੰਦਾ ਉਹਨਾਂ ਦੀ ਸਕਿਨ ਤੋਂ ਅਤੇ ਬਹੁਤ ਬੁਰੀ ਤਰ੍ਹਾਂ ਉਹਨਾਂ ਦੀਆਂ ਚੀਕਾਂ ਦੀ ਆਵਾਜ਼ ਸੁਣਾਈ ਦਿੰਦੀ With each one of the patriotic prisoners confined to a small dingy cell, ਹਰ ਇੱਕ ਪ੍ਰਿਜ਼ਨਰ ਉਹਨਾਂ ਦੇ ਵਿੱਚੋਂ ਇੱਕ ਛੋਟੀ ਅਤੇ ਪੱਦੇ ਸੈੱਲ ਵਿੱਚ ਰੱਖਿਆ ਹੋਇਆ ਸੀ ਕਮਿਊਨੀਕੇਸ਼ਨ ਬਿਟਵੀਨ ਦਾ ਪ੍ਰਿਜ਼ਨਰਸ ਵਾਸ ਟੋਟਲੀ ਡਿਸਲਾਊਡ ਉਹਨਾਂ ਨੂੰ ਆਪਸ ਵਿੱਚ ਗੱਲਬਾਤ ਕਰਨ ਦੀ ਆਗਿਆ ਨਹੀਂ ਸੀ ਰਿਕਾਰਡਿਡ ਅਕਾਊਂਟਸ ਆਫ ਵਿਕਟਿਮਸ ਐਂਡ ਆਈ ਵਿਟਨੈਸ ਆਫ ਓਵਰ ਅ ਡਜ਼ਨ ਪ੍ਰੋਮੀਨੈਂਟ ਰੈਵੋਲਿਊਸ਼ਨਰੀਜ਼ ਆਈ ਵਿਟਨੈਸ ਦੇ ਰਿਕਾਰਡਿਡ ਅਕਾਊਂਟਸ ਦੇ ਅਨੁਸਾਰ ਇੱਕ ਡਜ਼ਨ ਪ੍ਰੋਮੀਨੈਂਟ ਰੈਵੋਲਿਊਸ਼ਨ ਸੱਚ ਐਸ ਬੈਰਿੰਗ ਘੋਸ਼ ਵੀ ਡੀ ਸਵਾਰਕਰ ਤ੍ਰਿਲੋਕੀਨਾਥ ਚੱਕਰਵਰਤੀ ਸੋਨ ਸਿੰਘ ਪਕਨਾ ਵਿਸਾਖਾ ਸਿੰਘ ਊਧਮ ਸਿੰਘ ਕਸੇਲ ਪ੍ਰਿਥਵੀ ਸਿੰਘ ਆਜ਼ਾਦ ਐਂਡ ਅਦਰਸ ਪ੍ਰੋਵਾਈਡਰ ਗ੍ਰਾਫਿਕ ਐਂਡ ਹਰਡ ਰੈਂਡਿੰਗ ਡਿਟੇਲਸ ਆਫ ਵੈਂਚਫੁਲ ਮੈਥਡਸ ਆਫ ਸੈਡਿਸਟਿਕ ਟੋਰਚਰ ਆਫ ਪੋਲੀਟੀਕਲ ਪ੍ਰਿਜ਼ਨਰਸ ਅਤੇ ਹੋਰਾਂ ਨੇ ਬੜੀਆਂ ਦਿਲ ਦਹਿਲਾ ਦੇਣ ਵਾਲੀਆਂ ਅਤੇ ਉਦਾਸ ਕਰ ਦੇਣ ਵਾਲੀਆਂ ਪੋਲੀਟੀਕਲ ਪ੍ਰਿਜ਼ਨਰਸ ਦੀਆਂ ਕਹਾਣੀਆਂ ਦੱਸੀਆਂ ਐਂਡ ਫਿਫਥ ਸ਼ਾਰਟ ਕੁਐਸਚਨ ਹੂ ਆਰ ਦਾ ਚੀਫ ਗਵਰਨਿੰਗ ਅਫੀਸ਼ੀਅਲਸ ਇਨ ਦਾ ਸੈਲੋਰ ਜੇਲ ਸੈਲੋਰ ਜੇਲ ਦਾ ਅਕਾਊਂਟਸ ਰੈਫਰ ਟੂ ਦਾ ਜੇਲਰ ਡੇਵਿਡ ਬੈਰੀ ਦਾ ਸੁਪਰਟੈਂਡੈਂਟ ਮੂਰੇ ਐਂਡ ਦਾ ਚੀਫ ਕਮਿਸ਼ਨਰ ਐਜ ਬੁਚਰਸ ਐਂਡ ਵਰਚੁਅਲ ਪ੍ਰੈਜੈਂਸੀ ਆਫ ਦਾ ਸਥਾਨ ਅਤੇ ਸਾਰੇ ਜਿਹੜੇ ਅਕਾਊਂਟਸ ਸੀ ਉਹਨਾਂ ਤੋਂ ਪਤਾ ਚੱਲਦਾ ਕਿ ਜੇਲਰ ਡੇਵਿਡ ਬੈਰੀ ਸੁਪਰਟੈਂਡੈਂਟ ਮੂਰੇ ਐਂਡ ਚੀਫ ਕਮਿਸ਼ਨਰ ਇਹਨਾਂ ਨੂੰ ਕੀ ਹੈ ਬੁਚਰਸ ਅਤੇ ਵਰਚੁਅਲ ਪ੍ਰੈਜੈਂਸੀ ਸਥਾਨ ਦੀ ਔਲਾਦ ਕਿਹਾ ਜਾਂਦਾ ਸੀ ਘੋਸ਼ ਬ੍ਰਦਰ ਆਫ ਰਵਿੰਦੂ ਘੋਸ਼ ਕਨਵਿਕਟਡ ਇਨ ਦਾ ਅਲੀਪੁਰ ਕੌਨਸਪੀਰੇਸੀ ਕੇਸ ਬੈਰਿਨ ਘੋਸ਼ ਅਰਵਿੰਦੂ ਘੋਸ਼ ਦੇ ਭਰਾ ਜਿਸ ਨੂੰ ਕਿ ਅਲੀਪੁਰ ਕੌਨਸਪੀਰੇਸੀ ਕੇਸ ਦੇ ਵਿੱਚ ਸਜ਼ਾ ਹੋਈ ਸੀ ਰਿਲੇਟਡ ਹਾਓ ਉਹਨਾਂ ਨੇ ਦੱਸਿਆ
ਕਿਸ ਦੇ ਬਾਰੇ ਡੇਵਿਡ ਬੇਰੀ ਦੇ ਬਾਰੇ ਕਿਸ ਤਰ੍ਹਾਂ ਦਾ ਸਲੂਕ ਕਰਦੇ ਸੀ ਪ੍ਰਿਜ਼ਨਰਸ ਦੇ ਨਾਲ ਐਂਡ ਦਿਸ ਇਜ਼ ਆਲਸੋ ਆਨਸਰ ਟੂ ਫੋਰਥ ਲੌਂਗ ਕੁਐਸਚਨ ਫਰੋਮ ਯੂਰ ਬੁੱਕ ਵਟ ਵਾਜ ਡੇਵਿਡ ਬੇਰੀਜ਼ ਐਡਰੈਸ ਟੂ ਦਾ ਨਿਊ ਗਰੁੱਪ ਆਫ ਪੋਲੀਟੀਕਲ ਪ੍ਰਿਜ਼ਨਰਸ ਡੇਵਿਡ ਬੇਰੀ ਵੁੱਡ ਐਡਰੈਸ ਐਵਰੀ ਨਿਊ ਗਰੁੱਪ ਆਫ ਪੋਲੀਟੀਕਲ ਪ੍ਰਿਜ਼ਨਰਸ ਆਸਕਿੰਗ ਦੈਮ ਟੂ ਸਟ੍ਰਿਕਟਲੀ ਫੋਲੋ ਦਾ ਰੂਲਸ ਐਂਡ ਆਰਡਰਸ ਡੇਵਿਡ ਬੇਰੀ ਹਰ ਇੱਕ ਪੋਲੀਟੀਕਲ ਪ੍ਰਿਜ਼ਨਰ ਨੂੰ ਇਹ ਦੱਸਦੇ ਕਿ ਉਹ ਰੂਲਸ ਨੂੰ ਆਰਡਰਸ ਨੂੰ ਫੋਲੋ ਕਰੇ ਇਫ ਯੂ ਡਿਸ ਵੇ ਮੀ ਮੇ ਗੋਡ ਹੈਲਪ ਯੂ ਐਟ ਲੀਸਟ ਆਈ ਵਿਲ ਨੋਟ ਤਾਂ ਉਹ ਕੀ ਕਹਿੰਦਾ ਕਿ ਜੇ ਤੁਸੀਂ ਮੇਰੀ ਆਗਿਆ ਦਾ ਪਾਲਣ ਨਹੀਂ ਕਰਦੇ ਹੋ ਸਕਦਾ ਪਰਮਾਤਮਾ ਤੁਹਾਡੀ ਮਦਦ ਕਰੇ ਪਰ ਮੈਂ ਨਹੀਂ ਕਰਾਂਗਾ ਦੈਟਸ ਸਰਟਨ ਇਹ ਯਕੀਨੀ ਹੈ ਰਿਮੈਂਬਰ ਆਲਸੋ ਦੈਟ ਗੋਡ ਡਜ਼ਨਟ ਕਮ ਵਿਦ ਇਨ 3 miles ਆਫ ਪੋਰਟ ਪਲੇਅਰ ਇਹ ਵੀ ਯਾਦ ਰੱਖੋ ਕਿ ਪੋਰਟ ਪਲੇਅਰ ਦੇ ਵਿੱਚ 3 miles ਤੱਕ ਪਰਮਾਤਮਾ ਨਹੀਂ ਆਉਂਦਾ ਐਂਡ ਦੀ ਰੈਡ ਟਰਬਨ ਯੂ ਸੀ ਦੇਅਰ ਆਰ ਵਾਰਡਰਸ ਜਿਹੜੇ ਲਾਲ ਪੱਗਾਂ ਵਾਲੇ ਤੁਸੀਂ ਦੇਖਦੇ ਹੋ ਵਾਰਡਰ ਹੈ ਐਂਡ ਦੋਜ਼ ਇਨ ਬਲੈਕ ਯੂਨੀਫੋਰਮ ਆਰ ਪੈਟੀ ਆਫੀਸਰਸ ਅਤੇ ਬਲੈਕ ਯੂਨੀਫੋਰਮ ਵਾਲੇ ਪੈਟੀ ਆਫੀਸਰਸ ਹੈ ਯੂ ਮਸਟ ਅਬੇ ਦੈਮ ਤੁਹਾਨੂੰ ਉਹਨਾਂ ਦੀ ਆਗਿਆ ਦਾ ਪਾਲਣ ਕਰਨਾ ਹੋਏਗਾ ਐਂਡ ਨਾਓ ਇਨ ਦਾ ਨੈਕਸਟ ਲਾਈਨਸ ਵੀ ਵਿਲ ਫਾਈਂਡ ਆਨਸਰ ਟੂ 7th ਸ਼ਾਰਟ ਕੁਐਸਚਨ ਹੂ ਆਰ ਅਡਰੈਸਡ ਐਜ਼ ਡੈਮੀਗੋਡਸ ਐਂਡ ਵਾਈ ਡੈਮੀਗੋਡਸ ਕਿਸ ਨੂੰ ਕਿਹਾ ਜਾਂਦਾ ਅਤੇ ਕਿਉਂ ਦ ਵਾਰਡਸ ਪੈਟੀ ਆਫੀਸਰਸ ਐਂਡ ਜਮਾਂਦਾਰਸ ਹੂ ਵਰ ਅਪੁਆਇੰਟਡ ਆਊਟ ਆਫ ਓਲਡ ਹਾਰਡ ਕੋਡ ਕ੍ਰਿਮੀਨਲਸ ਜਿਹੜੇ ਕਿ ਪੁਰਾਣੇ ਹਾਰਡ ਕੋਡ ਕ੍ਰਿਮੀਨਲ ਦੇ ਵਿੱਚੋਂ ਅਪੁਆਇੰਟ ਕੀਤੇ ਹੋਏ ਸੀ ਵਾਰਡਲ ਪੈਟੀ ਆਫੀਸਰ ਅਤੇ ਜਮਾਂਦਾਰ ਡਰਾਈਵ ਸੈਡਿਸਟਿਕ ਪਲੇਅਰ ਇਨ ਟੋਰਚਿੰਗ ਦਾ ਪੋਲੀਟੀਕਲ ਪ੍ਰਿਜ਼ਨਰਸ ਉਹ ਪੋਲੀਟੀਕਲ ਪ੍ਰਿਜ਼ਨਰ ਨੂੰ ਟੋਰਚਰ ਦੇ ਕੇ ਖੁਸ਼ੀ ਮਹਿਸੂਸ ਕਰਦੇ ਬੈਨਗੋਸ਼ ਕਾਲ ਦੈਮ ਸਮਾਲਰ ਗੋਡਸ ਬੈਨਗੋਸ਼ ਇਹਨਾਂ ਨੂੰ ਗੋਡਸ ਕਹਿੰਦਾ ਡੈਮੀ ਗੋਡਸ ਕਹਿੰਦੇ ਹੂ ਵਡ ਅਬਿਊਜ਼ ਹਿਊਮੀਲੇਟ ਐਂਡ ਡਿਲ ਟ੍ਰੀਟ ਦਾ ਪੋਲੀਟੀਕਲ ਪ੍ਰਿਜ਼ਨਰ ਜਿਹੜੇ ਕਿ ਗਾਲਾਂ ਦਿੰਦੇ ਉਹਨਾਂ ਨੂੰ ਹਿਊਮੀਲੇਟ ਕਰਦੇ ਅਤੇ ਬੁਰਾ ਵਰਤਾਓ ਕਰਦੇ ਰਾਜਨੀਤਿਕ ਕੈਦੀਆਂ ਦੇ ਨਾਲ ਐਂਡ ਮੇਡ ਦੀਅਰ ਲਾਸ ਐਂਡ ਮੇਡ ਦੀਅਰ ਲਾਈਫ ਮੋਸਟ ਮਿਜ਼ਰੇਬਲ ਅਤੇ ਉਹਨਾਂ ਦੇ ਜੀਵਨ ਨੂੰ ਦੁੱਖ ਭਰਿਆ ਬਣਾ ਸਟੋਰੀਜ਼ ਵਿੱਚ ਵਾਸ ਸਮਗਲ ਆਊਟ ਬਾਏ ਸਵਾਰਕਰ ਰਿਲੇਟਿੰਗ ਟੂ ਯੰਗ ਨੈਨੀ ਗੋਪਾਲ ਸਪਾਇਰ ਸਿੰਘ ਕ੍ਰਾਈਜ਼ ਅਤੇ ਜਿਹੜੀਆਂ ਸਟੋਰੀਜ਼ ਵੀਰ ਜਿਹੜੀਆਂ ਸਟੋਰੀਜ਼ ਸਵਾਰਕਰ ਨੇ ਦੱਸੀਆਂ ਯੰਗ ਨੈਨੀ ਗੋਪਾਲ ਦੀਆਂ ਦਿਲ ਦਲਾ ਦੇਣ ਵਾਲੀਆਂ ਚੀਕਾਂ ਦੀਆਂ ਬਿਕੋਜ਼ ਔਫ ਬੀਸਟਲੀ ਵਿਪਲੈਸ਼ਿੰਗ ਕਿਉਂਕਿ ਉਸਦੇ ਉੱਪਰ ਜਾਨਵਰਾਂ ਦੀ ਤਰ੍ਹਾਂ ਉਸਨੂੰ ਚਾਪਕ ਨਾਲ ਕੁੱਟਿਆ ਜਾਂਦਾ ਹਿਜ਼ ਹੰਗਰ ਸਟ੍ਰਾਈਕ ਦੈਟ ਕੰਟੀਨਿਊਡ ਫੋਰ 72 days ਉਹਨਾਂ ਦੀ ਹੰਗਰ ਸਟ੍ਰਾਈਕ 72 days ਦੇ ਲਈ ਕੰਟੀਨਿਊ ਰਹੀ ਐਂਡ ਦ ਲੌਂਗ ਸਟ੍ਰਾਈਕਸ ਅਗੇਂਸਟ ਟੋਰਚਰਸ ਅਤੇ ਇਸ ਤੋਂ ਬਾਅਦ ਹੋਰ ਸਟ੍ਰਾਈਕਸ ਹੋਈਆਂ ਇਹਨਾਂ ਜ਼ੁਲਮਾਂ ਦੇ ਵਿਰੁੱਧ ਦਾ ਸੁਸਾਈਡ ਕਮਿਟਡ ਬਾਈ ਇੰਦੂਭੂਸ਼ਨ ਨੇ ਸੁਸਾਈਡ ਕਰ ਲਈ ਐਂਡ ਦੈਟ ਆਫ ਦ ਹਾਈਲੀ ਐਜੂਕੇਟਡ ਉਲਾਸਕਰ ਦਾ ਡਰਾਈਵਿੰਗ ਟੂ ਇਨਸੈਨਿਟੀ ਅਤੇ ਦੱਤ ਸੀ ਉਸਨੂੰ ਉਹ ਪਾਗਲ ਹੋ ਗਏ ਰੇਜ਼ ਦਾ ਸਟੋਰਮ ਇਨ ਦਾ ਕੰਟਰੀਜ਼ ਨਿਊਜ਼ ਪੇਪਰ ਅਤੇ ਉਸਦੀ ਇਸ ਖਬਰ ਦੇ ਨਾਲ ਦੇਸ਼ ਦੀਆਂ ਉਸ ਵੇਲੇ ਦੀਆਂ ਅਖਬਾਰਾਂ ਵਿੱਚ ਤੂਫਾਨ ਮੱਚ ਗਿਆ ਇਨ ਦਿਸ ਪੈਸੇਜ ਦਾ ਆਨਸਰ ਟੂ 8th ਸ਼ਾਰਟ ਕੁਐਸਚਨ ਵਟ ਵਾਜ਼ ਦਾ ਮੰਤਰ ਆਫ ਗਦਰਾਈਸ ਰਾਈਟ ਇਨ ਦਾ ਬਿਗਨਿੰਗ ਆਫ ਦੇਅਰ ਕਨਵਿਕਸ਼ਨ ਪੀਰੀਅਡ ਕਿ ਗਦਰੀ ਬਾਬਿਆਂ ਦਾ ਉਹਨਾਂ ਦੇ ਕਨਵਿਕਸ਼ਨ ਦੇ ਸ਼ੁਰੂ ਦੇ ਟਾਈਮ ਦੇ ਵਿੱਚ ਕੀ ਮੰਤਰ ਸੀ ਔਨ ਅਰਾਈਵਲ ਦੇਅਰ ਦ ਸਫਰਿੰਗ ਦ ਹਾਰਡ ਸਟਰਗਲਸ ਆਫ ਰਜਿਸਟੈਂਸ ਉੱਥੇ ਪਹੁੰਚਣ ਤੋਂ ਬਾਅਦ ਗਦਰੀ ਬਾਬਿਆਂ ਨੇ ਦੇਖਿਆ ਕਿ ਉਹਨਾਂ ਦੁੱਖਾਂ ਦੇ ਬਾਰੇ ਮਹਿਸੂਸ ਕੀਤਾ ਹਾਰਡ ਸਟਰਗਲ ਦੇ ਬਾਰੇ ਜਾਣਿਆ ਐਂਡ ਆਲਸੋ ਦਾ ਮਾਈਨਰ ਲਿਕਸੇਸ਼ਨ ਗੇਨਡ ਬਾਈ ਦਾ ਬੰਗਾਲੀ ਐਂਡ ਮਰਾਠੀ ਪੋਲੀਟੀਕਲ ਪ੍ਰਿਜ਼ਨਰਸ ਅਤੇ ਇਹ ਵੀ ਉਹਨਾਂ ਨੂੰ ਪਤਾ ਚੱਲਿਆ ਕਿ ਬੰਗਾਲੀ ਅਤੇ ਮਰਾਠੀ ਜਿਹੜੇ ਪੋਲੀਟੀਕਲ ਪ੍ਰਿਜ਼ਨਰ ਸੀ ਉਹਨਾਂ ਨੂੰ ਥੋੜ੍ਹੀ ਬਹੁਤ ਰਿਲੈਕਸੇਸ਼ਨ ਮਿਲੀ ਹੈ ਰਾਈਟ ਇਨ ਦਾ ਬਿਗਨਿੰਗ ਦਾ ਗਦਰਾਈਸ ਰਿਜ਼ੋਲ ਨੋਟ ਟੂ ਸਫਰ ਐਨ ਇਨਡਿਗਨਿਟੀ ਔਰ ਅਬਿਊਜ਼ ਵਿਦਆਊਟ ਅ ਡਿਟਰਮਾਈਂਡ ਰਿਟੈਲੀਏਸ਼ਨ ਅਤੇ ਸ਼ੁਰੂ ਦੇ ਵਿੱਚ ਗਦਰੀ ਨੇ ਇਹ ਰਿਜ਼ੋਲਵ ਕੀਤਾ ਇਹ ਉਹਨਾਂ ਨੇ ਸਮਝੌਤਾ ਕੀਤਾ ਕਿ ਉਹ ਕੋਈ ਵੀ ਆਪਣੀ ਸ਼ਾਨ ਦੇ ਖਿਲਾਫ ਗੱਲ ਨਹੀਂ ਸਹਿਣ ਕਰਨਗੇ ਅਤੇ ਨਾ ਹੀ ਕੋਈ ਅਬਿਊਜ਼ ਸਹਿਣ ਕਰਨਗੇ ਉਹ ਕਿਸ ਤਰ੍ਹਾਂ ਉਸਦਾ ਮੁਕਾਬਲਾ ਹੋ ਸਕਦਾ ਕਿ ਦ੍ਰਿੜ ਇਰਾਦੇ ਦੇ ਨਾਲ ਉਹਦਾ ਵਿਦਰੋਹ ਕੀਤਾ ਜਾਵੇ ਵੈਨ ਪਰਮਾਨੰਦ ਜਾਂਸੀ ਵਾਜ਼ ਅਬਿਊਜ਼ ਐਂਡ ਥਰੈਟਨਡ ਬਾਏ ਜੇਲਰ ਬੈਰੀ ਜਦੋਂ ਪਰਮਾਨੰਦ ਜਾਂਸੀ ਨੂੰ ਅਬਿਊਜ਼ ਕੀਤਾ ਜੇਲਰ ਬੈਰੀ ਨੇ ਅਤੇ ਉਸਨੂੰ ਧਮਕੀ ਦਿੱਤੀ ਫਾਰ ਨੋਟ ਪ੍ਰੋਡਿਊਸਿੰਗ ਦਾ ਰਿਕੁਆਇਰਿੰਗ ਕੁਆਂਟਿਟੀ ਆਫ ਆਇਲ ਕਿ ਉਹ ਤੇਲ ਦੀ ਪੂਰੀ ਜਿੰਨੀ ਮਾਤਰਾ ਚਾਹੁੰਦੇ ਸੀ ਉਹ ਨਹੀਂ ਕੱਢ ਸਕੇ ਜਾਂਸੀ ਰੀਰੈਲੀਏਟਡ ਐਂਡ ਹਿੱਟ ਦਾ ਜੇਲਰ ਜਾਂਸੀ ਨੇ ਪ੍ਰਤੀਕਰਮ ਕੀਤਾ ਅਤੇ ਜੇਲਰ ਦੇ ਮਾਰਿਆ ਐਜ਼ ਦਾ ਜੇਲਰ ਫੈਲ ਡਾਊਨ ਜਾਂਸੀ ਵਾਜ਼ ਮਰਸਲੇਟਲੀ ਬੀਟਨ ਬਾਏ ਦਾ ਵਾਰਡਰਸ ਅਤੇ ਜਦੋਂ ਜੇਲਰ ਨੀਚੇ ਗਿਰ ਗਿਆ ਤਾਂ ਜਾਂਸੀ ਨੂੰ ਬਹੁਤ ਤਾਂ ਜਾਂਸੀ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਉਸਦੇ ਵਾਰਡਰਸ ਨੇ ਕੁੱਟਿਆ ਦ ਫਾਲ ਆਫ ਦ ਡੈਮੀ ਗੋਡ ਐਂਡ ਦ ਟੋਰਚਰ ਆਫ ਜਾਂਸੀ ਕ੍ਰੀਏਟਡ ਕੁਆਇਟ ਅ ਸਟਰ ਇਨ ਦ ਸਮਾਲ ਵਰਲਡ ਆਫ ਦ ਚੀ ਅਤੇ ਡੈਮੀ ਗੋਡ ਦਾ ਗਿਰਨਾ ਅਤੇ ਚਾਂਸੀ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਟੋਰਚਰ ਕੀਤੇ ਜਾਣਾ ਇਹ ਸਾਰੀਆਂ ਚੀਜ਼ਾਂ ਨੇ ਜੇਲ੍ਹ ਦੇ ਵਿੱਚ ਹਲਚਲ ਪੈਦਾ ਕਰ ਦਿੱਤੀ ਇਨ ਐਨ ਅਦਰ ਕੇਸ ਆਫ ਰਿਟੈਲੀਏਸ਼ਨ ਅਗੇਂਸਟ ਸਵੀਅਰ ਕ੍ਰੂਅਲਟੀ
ਅਤੇ ਇੱਕ ਹੋਰ ਵਿਦਰੋਹ ਦਾ ਕੇਸ ਸੀ ਜਿਸ ਦੇ ਵਿੱਚ ਕਿ ਬਹੁਤ ਜ਼ਿਆਦਾ ਜ਼ਾਲਮਾਨਾ ਤਰੀਕੇ ਨਾਲ ਵਰਤਾਓ ਕੀਤਾ ਗਿਆ ਵੈਨ ਚਤਰ ਸਿੰਘ ਸਲੈਬ ਦਾ ਸੁਪਰਡੈਂਟ ਮੂਰੇ, ਜਦੋਂ ਕਿ ਚਤਰ ਸਿੰਘ ਨੇ ਸੁਪਰਡੈਂਟ ਮੂਰੇ ਦੇ ਥੱਪੜ ਮਾਰਿਆ। ਹੀ ਵਾਸ ਪੁੱਟ ਇਨ ਅ ਕੇਸ ਵਿਦ ਸਟੈਂਡਿੰਗ ਬਾਰ ਚੇਂਜ, ਉਸਨੂੰ ਇੱਕ ਪਿੰਜਰੇ ਦੇ ਵਿੱਚ ਚੇਂਜ ਦੇ ਨਾਲ ਬੰਦ ਕਰ ਦਿੱਤਾ ਗਿਆ। ਪਾਨ ਸਿੰਘ ਵਾਸ ਬੀਟਨ ਸੋ ਹਾਰਡ ਦੈਟ ਹੀ ਡਾਈਡ ਇਨ ਦਾ ਹੋਸਪਿਟਲ। ਪਾਨ ਸਿੰਘ ਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਗਿਆ ਕਿ ਉਹ ਹੋਸਪਿਟਲ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਰਜਿਸਟੈਂਸ ਐਂਡ ਮੋਸਟ ਕਰੂਅਲ ਪਨਿਸ਼ਮੈਂਟ ਕਿਲਡ ਰਾਮ ਰੱਖਾ ਵਿਦ ਇਨ 2 ਮੰਥਸ ਆਫ ਹਿਸ ਅਰਾਈਵਲ ਦੇਅਰ। ਇਸ ਤਰ੍ਹਾਂ ਦੇ ਵਿਦਰੋਹ ਨੇ ਅਤੇ ਕਰੂਅਲ ਪਨਿਸ਼ਮੈਂਟ ਨੇ ਰਾਮ ਰੱਖਾ ਨੂੰ ਉਸਦੇ ਜੇਲ੍ਹ ਵਿੱਚ ਆਉਣ ਤੋਂ 2 ਮਹੀਨੇ ਬਾਅਦ ਹੀ ਮਾਰ ਦਿੱਤਾ। ਟੂਗੈਦਰ 8 ਗਦਰਾਈਜ਼ ਲੋਸਟ ਲਾਈਫ ਇਨ ਦਾ ਸੈਟਰਾ ਜੇਲ੍ਹ। ਇਸ ਤਰ੍ਹਾਂ ਜੇਲ੍ਹ ਦੇ ਵਿੱਚ 8 ਗਦਰੀਜ਼ ਦੀ ਮੌਤ ਹੋ ਗਈ। ਬਟ ਦੇ ਕੰਟੀਨਿਊ ਰਿਪੀਟ ਸਟ੍ਰਾਈਕਸ ਫਰੋਮ ਵਰਕ ਐਂਡ ਹੰਗਰ ਸਟ੍ਰਾਈਕਸ ਲੈਡ ਬਾਈ ਬਾਬਾ ਸੋਹਣ ਸਿੰਘ ਪਕਣਾ। ਪਰ ਉਹਨਾਂ ਨੇ ਹੰਗਰ ਸਟ੍ਰਾਈਕਸ ਬਾਬਾ ਸੋਹਣ ਸਿੰਘ ਪਕਣਾ ਦੀ ਅਗਵਾਈ ਵਿੱਚ ਪ੍ਰਿਥਵੀ ਸਿੰਘ, ਊਧਮ ਸਿੰਘ ਕਸੇਲ ਐਂਡ ਵਿਸਾਖਾ ਸਿੰਘ ਜੁਆਇੰਡ ਬਾਈ 25 ਅਦਰਸ ਅਤੇ ਹੋਰ 25 ਲੋਕਾਂ ਦੀ ਕੰਪਨੀ ਵਿੱਚ ਉਹਨਾਂ ਨੇ ਇਹ ਚੀਜ਼ਾਂ ਹੰਗਰ ਸਟ੍ਰਾਈਕਸ ਜਾਰੀ ਰੱਖੀਆਂ ਫੋਰ ਦੇਅਰ ਰਾਈਟਸ ਐਜ ਪੋਲੀਟੀਕਲ ਪ੍ਰਿਜ਼ਨਰਸ, ਜਿਹੜੇ ਉਹਨਾਂ ਦੇ ਰਾਜਨੀਤਿਕ ਕੈਦੀਆਂ ਦੇ ਤੌਰ 'ਤੇ ਰਾਈਟਸ ਹਨ, ਐਂਡ ਇਨ ਡਿਫੈਂਸ ਆਫ ਦੇਅਰ ਫੈਲੋਜ਼, ਦੇ ਆਪਣੇ ਸਾਥੀਆਂ ਦੀ ਸੁਰੱਖਿਆ ਦੇ ਲਈ। ਐਟ ਵਨ ਟਾਈਮ ਦਾ ਨੰਬਰ ਹੂ ਜੁਆਇੰਟ ਦਾ ਸਟ੍ਰਾਈਕ ਰੋਜ਼ ਟੂ ਅਬਾਊਟ 100, ਇੱਕ ਵਾਰ ਇਸ ਸਟ੍ਰਾਈਕ ਦੇ ਵਿੱਚ 100 ਲੋਕ ਸ਼ਾਮਿਲ ਹੋ ਗਏ। 9th ਸ਼ਾਰਟ ਕੁਐਸਚਨ, ਵਾਈ ਵਾਜ ਜੋਤੀ ਚੰਦਰ ਪਾਲ ਮੂਵ ਟੂ ਅ ਮੈਂਟਲ ਹੋਸਪਿਟਲ ਔਨ ਅ ਲੋਂਗਰ ਹੰਗਰ ਸਟ੍ਰਾਈਕ? ਜੋਤੀ ਚੰਦਰ ਪਾਲ ਪਾਸ ਬਲੱਡ ਇਨ ਸਟੂਲ, ਬਹੁਤ ਜ਼ਿਆਦਾ ਦੇਰ ਹੰਗਰ ਸਟ੍ਰਾਈਕ 'ਤੇ ਜਾਣ ਤੋਂ ਬਾਅਦ ਜੋਤੀ ਚੰਦਰ ਪਾਲ ਨੂੰ ਸਟੂਲ ਵਿੱਚ ਬਲੱਡ ਆਇਆ। ਰਿਫਿਊਜ ਟੂ ਰਿਲੈਂਟ ਐਂਡ ਆਫਟਰ ਮੰਥ ਵੈਂਟ ਟੋਟਲੀ ਮੈਡ ਐਂਡ ਵਾਜ ਮੂਵ ਟੂ ਮੈਂਟਲ ਹੋਸਪਿਟਲ। ਉਹਨਾਂ ਨੂੰ 1 ਮਹੀਨੇ ਬਾਅਦ ਮੈਂਟਲ ਹੋਸਪਿਟਲ ਵਿੱਚ ਭੇਜ ਦਿੱਤਾ ਗਿਆ। ਪ੍ਰਿਥਵੀ ਸਿੰਘ ਕੰਟੀਨਿਊ ਦਾ ਹੰਗਰ ਸਟ੍ਰਾਈਕ ਫਾਰ 4 ਮੰਥਸ। ਪ੍ਰਿਥਵੀ ਸਿੰਘ ਨੇ ਹੰਗਰ ਸਟ੍ਰਾਈਕ 4 ਮੰਥਸ ਦੇ ਲਈ ਕੰਟੀਨਿਊ ਰੱਖੀ। ਰਜਿਸਟਿੰਗ ਐਂਟੀਟੀਜ਼ ਈਵਨ ਬਾਏ ਦਾ ਬੈਸਟ ਫਰੈਂਡਸ, ਨੈਵਰ ਇਨ ਦਾ ਹਿਸਟਰੀ ਆਫ ਦਾ ਐਂਡੇਮਾਈਨਸ ਹੈਡ ਅ ਸਟ੍ਰਾਈਕ ਔਨ ਸੱਚ ਅ ਲਾਰਜ ਸਕੇਲ ਬੀਨ ਔਰਗਨਾਈਜ਼ਡ ਔਰ ਲਾਸਟ ਫਾਰ ਸੱਚ ਅ ਲੌਂਗ ਟਾਈਮ। ਅੰਡੇਮਾਨ ਦੇ ਇਤਿਹਾਸ ਦੇ ਵਿੱਚ ਇੰਨੀ ਲਾਰਜ ਸਕੇਲ 'ਤੇ ਕਦੇ ਵੀ ਸਟ੍ਰਾਈਕ ਨਹੀਂ ਰਹੀ। ਇਟ ਵਾਜ਼ ਅ ਮੇਜ਼ਰ ਆਫ ਸੱਚ ਅ ਰਜਿਸਟੈਂਸ, ਇਹ ਇਸ ਵਿਦਰੋਹ ਦੇ ਕਾਰਨ ਹੀ ਸੀ ਦੈਟ ਦਾ ਜੇਲ੍ਹ ਅਥਾਰਟੀਜ਼ ਵਰ ਫੋਰਸ ਟੂ ਡਿਸਕੰਟੀਨਿਊ ਸਮ ਆਫ ਦਾ ਪ੍ਰੈਕਟਿਸ ਆਫ ਬੈਡ ਟ੍ਰੀਟਮੈਂਟ ਆਫ ਪੋਲੀਟੀਕਲ ਪ੍ਰਿਜ਼ਨਰਸ, ਕਿ ਜਿਹੜੀਆਂ ਜੇਲ੍ਹ ਦੀਆਂ ਅਥਾਰਟੀ ਸੀ ਉਹਨਾਂ ਨੂੰ ਅੱਤਿਆਚਾਰ ਕਰਨ ਤੋਂ ਹਟ ਜਾਣ ਵਾਸਤੇ। ਐਂਡ ਦਿਸ ਇਜ਼ ਆਲਸੋ ਦਾ ਆਂਸਰ ਟੂ 10th ਸ਼ਾਰਟ ਕੁਐਸਚਨ, ਵਾਈ ਡਿਡ ਜੇਲ੍ਹ ਅਥਾਰਟੀਜ਼ ਡਿਸਕੰਟੀਨਿਊ ਸਮ ਆਫ ਦੇਅਰ ਪ੍ਰੈਕਟਿਸ ਆਫ ਬੈਡ ਟ੍ਰੀਟਮੈਂਟ? ਆਈ ਮੀਨ ਕਲੈਕਟਿਵ ਰਜਿਸਟੈਂਸ ਇਨ ਦਾ ਫੇਸ ਆਫ ਹੋਰੀਬਲ ਸਫਰਿੰਗ ਕ੍ਰੀਏਟਡ ਲੀਜੈਂਡਰੀ ਸਟੋਰੀਜ਼ ਆਫ ਦੇਅਰ ਸਟਰਗਲ, ਉਹਨਾਂ ਦੇ ਦ੍ਰਿੜ ਇਰਾਦੇ ਦੇ ਸਮੂਹਿਕ ਵਿਦਰੋਹ ਦੇ ਨਾਲ ਉਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਪ੍ਰਚਲਿਤ ਹੋ ਗਈਆਂ। ਸਿੰਗਿੰਗ ਵੰਦੇ ਮਾਤਰਮ ਐਂਡ ਪੈਟਰੀਓਟਿਕ ਸੌਂਗਸ, ਉਹ ਵੰਦੇ ਮਾਤਰਮ ਅਤੇ ਹੋਰ ਦੇਸ਼ ਭਗਤੀ ਦੇ ਗੀਤ ਗਾਉਂਦੇ, ਰਿਸਾਈਟਿੰਗ ਗੁਰਬਾਣੀ, ਗੁਰਬਾਣੀ ਦਾ ਪਾਠ ਕਰਦੇ, ਐਂਡ ਟੇਕਿੰਗ ਦਾ ਹਾਰਸ਼ੈਸਟ ਫਿਜ਼ੀਕਲ ਪਨਿਸ਼ਮੈਂਟ ਇਨ ਦੀਅਰ ਸਟ੍ਰਾਈਡ, ਅਤੇ ਆਪਣੇ ਸਟਰਗਲ ਦੇ ਵਿੱਚ ਬਹੁਤ ਜ਼ਿਆਦਾ ਜ਼ੁਲਮ ਸਹਿਣ ਤੋਂ ਬਾਅਦ। ਇਟ ਵਾਜ਼ ਲਾਈਕ ਮੇਕਿੰਗ ਅ ਨਿਊ ਕਲਚਰ ਆਫ ਦਾ ਡਿਗਨਿਟੀ ਆਫ ਫਾਈਟਿੰਗ ਬਰੂਟਲ ਫੋਰਸਿਸ ਵਿਦ ਸੋਲ ਫੋਰਸ, ਇਸ ਤਰ੍ਹਾਂ ਸੀ ਕਿ ਉਹਨਾਂ ਨੇ ਇੱਕ ਨਵਾਂ ਸੱਭਿਆਚਾਰ ਪੈਦਾ ਕਰ ਦਿੱਤਾ ਆਪਣੀ ਸ਼ਾਨ ਦਾ, ਜਿਹਦਾ ਕਿ ਉਹ ਜ਼ੁਲਮ ਦੀਆਂ ਤਾਕਤਾਂ ਦਾ ਸਾਹਮਣਾ ਕਰ ਰਹੇ ਸੀ ਆਪਣੀ ਆਤਮਿਕ ਸ਼ਕਤੀ ਦੇ ਨਾਲ। ਅੰਟਿਲ ਦੇਵਰ ਇਦਰ ਰਿਲੀਜ਼ਡ ਇਨ 1921, ਜਦੋਂ ਤੱਕ ਕਿ 1901 ਵਿੱਚ ਉਹਨਾਂ ਨੂੰ ਛੱਡਣਾ ਦਿੱਤਾ ਗਿਆ ਔਰ ਟ੍ਰਾਂਸਫਰ ਟੂ ਜੇਲਸ ਔਨ ਦਾ ਮੇਨਲੈਂਡ, ਜਦ ਤੱਕ ਕਿ ਉਹਨਾਂ ਨੂੰ ਮੇਨਲੈਂਡ ਦੀਆਂ ਜੇਲਸ ਦੇ ਵਿੱਚ ਟ੍ਰਾਂਸਫਰ ਨਾ ਕਰ ਦਿੱਤਾ ਗਿਆ। ਦਾ ਸਫਰਿੰਗ ਐਂਡ ਦਾ ਡੇਅਰਿੰਗ ਰਜਿਸਟੈਂਸ ਆਫ ਦਿਸ ਲਿਵਿੰਗ ਮਾਰਟੀਰਸ ਵਰ ਇਨਡੀਡ ਡਿਸਾਈਡਲੀ ਮੋਰ ਸਵੀਅਰ, ਇਹਨਾਂ ਦੀ ਸਫਰਿੰਗ ਅਤੇ ਇਹਨਾਂ ਦਾ ਵਿਦਰੋਹ ਜਿੰਦਾ ਸ਼ਹੀਦ ਸਨ ਅਤੇ ਬਹੁਤ ਇੰਟਰਸਟਿੰਗ ਦੈਨ ਦਾ ਡੈਥ ਬਾਈ ਹੈਂਗਿੰਗ ਆਫ ਅ ਨੰਬਰ ਆਫ ਮਾਰਟੀਅਰਸ, ਅਤੇ ਇਹਨਾਂ ਨੇ ਆਪਣੀ ਇਸ ਚੀਜ਼ ਨੂੰ ਪ੍ਰੂਵ ਕੀਤਾ ਮੌਤ ਦੀ ਸਜ਼ਾ ਦੇ ਨਾਲ। ਪਕਣਾ ਐਕਸਪਲੇਨ ਦੈਟ ਦਾ ਕਰੈਕਟਸ ਆਫ ਦਾ ਸੌਂਗਸ ਵਿਚ ਦਾ ਰੈਵੋਲਿਊਸ਼ਨਰੀ ਸਿੰਘ, ਪਕਣਾ ਨੇ ਦੱਸਿਆ ਕਿ ਉਹ ਸੌਂਗ ਜਿਹੜੇ ਕਿ ਰੈਵੋਲਿਊਸ਼ਨਰੀ ਗਾਉਂਦੇ ਸੀ ਜੇਲ੍ਹ ਦੇ ਵਿੱਚ, ਵਾਜ ਸਮਥਿੰਗ ਲਾਈਕ ਦਿਸ, ਹੇ ਮਾਤਰ ਭੂਮੀ ਦਿਸ ਇਜ਼ ਟਰੂ ਦੈਟ ਵੀ ਕੁਡਨਟ ਲਿਬਰੇਟ ਯੂ, ਹੇ ਮਾਂ ਮਾਤਰ ਭੂਮੀ ਇਹ ਸੱਚ ਹੈ ਕਿ ਅਸੀਂ ਤੈਨੂੰ ਆਜ਼ਾਦ ਨਹੀਂ ਕਰਾ ਸਕੇ, ਬਟ ਸੋ ਲੌਂਗ ਐਜ਼ ਈਵਨ ਵਨ ਆਫ ਅਵਰ ਕਾਮਰੇਡ ਇਜ਼ ਅਲਾਈਵ, ਪਰ ਜਦ ਤੱਕ ਸਾਡਾ ਇੱਕ ਵੀ ਸਾਥੀ ਜ਼ਿੰਦਾ ਹੈ, ਹੀ ਹੈਜ਼ ਸੈਕਰੀਫਾਈਸ ਐਵਰੀਥਿੰਗ ਟੂ ਰਿਮੂਵ ਯੂਅਰ ਚੇਂਜ, ਉਹ ਤੁਹਾਡੀਆਂ ਚੇਂਜ ਨੂੰ ਤੋੜਨ ਦੇ ਲਈ ਹਰ ਇੱਕ ਆਪਣੀ ਸੈਕਰੀਫਾਈਸ ਦੇਗਾ। ਐਂਡ ਦੀ ਆਲਸੋ ਆਰ ਇੰਪੋਰਟੈਂਟ ਲਾਈਨਸ ਆਫ ਦਿਸ ਚੈਪ ਔਨ ਹਿਊਮਨ ਰਾਈਟਸ ਆਫ ਪੋਲੀਟੀਕਲ ਪ੍ਰਿਜ਼ਨਰਸ ਐਂਡ ਇਨ ਪ੍ਰਿਜ਼ਨਸ ਦੇਰ ਸ਼ੁੱਡ ਬੀ ਨੋ ਹਾਰਡ।
small rooms, cellar jail, a jail where single prisoners were forced to stay in solitary by the people. ਜਿਹਦੇ ਕਾਲ ਕੋਠੜੀ ਜਿਸਨੂੰ ਕਿਹਾ ਜਾਂਦਾ ਸੀ, ਛੋਟੀ ਜੇਲ੍ਹ, ਛੋਟੇ ਕਮਰੇ ਵਿੱਚ ਉਹਨਾਂ ਨੂੰ ਇਕੱਲਾ ਹੁੰਦਾ ਸੀ, ਇੱਥੇ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀ. ਦਿਸ ਕੰਸਿਸਟ ਆਫ 690 ਸੈਲਸ, ਇਸਦੇ ਵਿੱਚ 690 ਸੈਲਸ ਸੀ. ਈ ਸੈਲ ਮੀਨ ਫੋਰ ਵਨ ਪ੍ਰਿਜ਼ਨਰ ਵਾਸ 13 ਬਾਏ 7 ਫੀਟ ਸੀ ਹਰ ਇੱਕ ਸੈਲ, ਐਂਡ ਵਾਸ ਕਲੋਜ ਫਰੋਮ ਆਲ ਸਾਈਡ ਸੈਪ ਦਾ ਆਇਰਨ ਡੋਰ. ਇੱਕ ਇਸਦੇ ਅੱਗੇ ਲੋਹੇ ਦਾ ਜੰਗਲਾ ਹੁੰਦਾ ਸੀ, ਲੋਹੇ ਦਾ ਦਰਵਾਜ਼ਾ ਸੀ, ਅਤੇ ਸਾਰੇ ਪਾਸਿਆਂ ਤੋਂ ਬੰਦ ਸੀ. ਐਂਡ ਦਿਸ we should keep in mind all these tortures and suffering that was given to our freedom fighters so that we may know the value of our independence. And all the answer to these 10 questions, or answer to first and fourth, you may combine 5th, 6th and 7th short question for giving answer to the Sarhad jail of Andamans by the British officials. And you may combine 6th, you may combine 3rd, 4th and short 6th question for telling the physical problems of the cellular jail, and this will be very easy for you. And vocabulary in practice, in perennial weather, fill in the blanks with the adjectives given below. In perennial, rainy weather with heavy bar fetters, expected in deep forests. Were expected in deep forests to clear a path for road through. Marshy lands, they were punished and faced hard, despite this brutal treatment. And now use prefix or suffix with the following words to form verbs. Danger, en, and danger, sharp. Straighten suffix, harden suffix, e and in cash, this is prefix. Encourage prefix, fast. Enlarge, this is prefix. Sweeten suffix, enable prefix, suffix and ennoble prefix. It's a penal offense to bribe. The boys are anxious to learn. The strikers held a meeting to discuss the terms of the employers. The robber took out a knife to frighten the old man. Considering, he walked away whistling, my hair need cutting. Keep to the left. Where shall I send the fear? I need some. Can you catch this butterfly? How much experience have you got? He's the best boy. Class, kindly show me some pens. I did not buy any because it's negative sentence. There are charities on either. How much ink is there? Student, this was the last chapter from your book. Hope these efforts will be helpful for all of you. Best wishes for your bright future. Thanks to all.